ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ ਯੂਟਿਊਬ ਚੈਨਲ 'ਤੇ ਫੇਸਬੁੱਕ ਪੇਜ ਉੱਤੇ ਸਵਾਗਤ ਹੈ ਜੀ। ਇਹਦੀ ਆਪਾਂ ਐਡ ਲੈ ਕੇ ਆਏਗੇ ਮੋਰਨੀ ਪੱਗ ਦੀ ਜਿਹਦੀ ਲੈਂਥ ਹੈਗਾ 7.5 ਮੀਟਰ ਅਤੇ ਕੱਪੜਾ ਉਹ ਆਪਾਂ ਨੇ ਫੁੱਲ ਵੈਲ ਵਰਤਿਆ। ਅਤੇ ਜਿਹੜਾ ਆਪਾਂ ਪਹਿਲਾਂ ਲੜ ਲਵਾਂਗੇ, ਲੜ ਨੂੰ ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਲੈ ਕੇ ਆਉਣਾ, ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚੋਂ ਲਿਆ ਕੇ ਜਿਹੜਾ ਲੜ ਨੂੰ ਆਪਾਂ ਫਰੰਟ ਦੇ ਉੱਤੇ ਗੈਰ ਹੋਲਡ ਕਰਕੇ ਜਿਹੜਾ ਆਪਾਂ ਉਸ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਾਂਗੇ। ਸੈੱਟ ਕਰਕੇ ਜਿਹੜਾ ਲੜ 'ਤੇ ਹੱਥ ਫੇਰ ਕੇ ਜਿਹੜਾ ਬੈਕ ਤੱਕ ਆਪਾਂ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰ ਲੈਣਾ। ਲੜ ਨੂੰ ਜਿਹੜਾ ਆਪਾਂ ਸਾਫ਼ ਕਰਕੇ ਅਤੇ ਹੁਣ ਇਸ ਲੜ ਨੂੰ ਉੱਤੇ ਸੈੱਟ ਕਰਕੇ ਜਿਹੜਾ ਆਪਾਂ ਇਸ ਲੜ ਨੂੰ ਲਗਾ ਦੇਣਾ ਜੀ। ਦੂਸਰੇ ਲੜ ਨੂੰ ਜਿੱਥੋਂ ਪਹਿਲਾਂ ਲੜ ਲੈ ਕੇ ਆਉਂਦਾ ਸੀਗਾ ਉਸਦੇ ਉੱਪਰ 'ਚੋਂ ਹੀ ਲੈ ਕੇ ਆਉਣਾ। ਫਿਰ ਇਸ ਲੜ ਨੂੰ ਵੀ ਫਰੰਟ ਦੇ ਉੱਤੋਂ ਡਬਲ ਫੋਲਡ ਕਰਕੇ ਅਤੇ ਲੜ 'ਤੇ ਹੱਥ ਫੇਰਾਂਗੇ। ਹੱਥ ਫੇਰ ਕੇ ਜਿਹੜਾ ਲੜ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਸੈੱਟ ਕਰ ਲੈਣਾ। ਸੈੱਟ ਕਰਨ ਤੋਂ ਬਾਅਦ ਜਿਹੜਾ ਆਪਣੇ ਇਹਦੇ ਵਿੱਚ ਬਾਜ ਫੇਰ ਕੇ ਲੜ ਦਾ ਜਿਹੜਾ ਆਪਾਂ ਫਾਸਲਾ ਹੋਊਗਾ ਉਸ ਫਾਸਲੇ ਨੂੰ ਜਿਹੜਾ ਆਪਾਂ ਸੈੱਟ ਕਰ ਲੈਣਾ ਜੀ। ਅਤੇ ਹੁਣ ਬਾਅਦ ਫਿਰ ਕਿਹੜਾ ਆਪਣਾ ਇਸ ਲੜ ਦੇ ਵਿੱਚ ਜਿਹੜਾ ਆਪਣਾ ਫਾਸਲਾ ਹੋਊਗਾ ਉਸ ਫਾਸਲੇ ਨੂੰ ਸੈੱਟ ਕਰਕੇ ਜਿਹੜਾ ਆਪਾਂ ਇਸ ਲੜ ਨੂੰ ਵੀ ਲਗਾ ਦੇਣਾ। ਹੁਣ ਜਿਹੜਾ ਆਪਾਂ ਨੇ ਤੀਸਰੇ ਲੜ ਲਾਉਣਾ, ਤੀਸਰੇ ਲੜ ਨੂੰ ਜਿਹੜਾ ਆਪਾਂ ਫਰੰਟ ਦੇ ਉੱਤੇ ਗੈਰ ਹੋਲਡ ਕਰਕੇ ਜਿਹੜਾ ਆਪਾਂ ਇਸ ਲੜ ਨੂੰ ਡਬਲ ਫੋਲਡ ਕਰਕੇ ਅਤੇ ਇਸ ਲੜ ਨੂੰ ਜਿਹੜਾ ਥੋੜ੍ਹਾ ਜਿਹਾ ਚੜਾਈ ਦੇ ਵਿੱਚ ਲਗਾਵਾਂਗੇ ਤਾਂ ਕਿ ਜਿਹੜੇ ਆਪਣੇ ਇਹਦੇ ਉੱਪਰ ਵੀ ਇੱਕ ਪੇਚ ਵਾਲੇ ਫਰੰਟ ਦੇ ਜਿਹੜੇ ਆਪਾਂ ਪੇਚ ਬਣਾਉਂਦੇ ਹਾਂ ਉਹਨਾਂ ਦੇ ਉੱਪਰ ਵੀ ਜਿਹੜਾ ਆਪਣਾ ਇੱਕ ਪੇਚ ਆ ਉਹ ਬਣ ਸਕੇ। ਤਾਂ ਕਰਕੇ ਜਿਹੜਾ ਇਸ ਲੜ ਨੂੰ ਦੂਸਰੇ ਲੜ ਦੇ ਨਾਲ ਥੋੜ੍ਹਾ ਜਿਹਾ ਜ਼ਿਆਦਾ ਖੋਲ੍ਹ ਕੇ ਲਗਾਵਾਂਗੇ। ਅਤੇ ਫਰੰਟ ਤੋਂ ਜਿਹੜਾ ਇਹਨਾਂ ਫਾਸਲਾ ਜਮਾਂ ਹੀ ਆਪਾਂ ਥੋੜ੍ਹਾ ਜਿਹਾ ਰੱਖਣਾ ਤਾਂ ਕਿ ਇਹਦੇ ਪੇਚ ਨੇ ਜਿਹੜੇ ਦੋਨਾਂ ਸਾਈਡ ਤੋਂ ਆਪਣੇ ਬਰਾਬਰ ਆ ਸਕਣ। ਆਪਣੀ ਇਹਦੀ ਸ਼ੇਪ ਜਿਹੜੀ ਉਹ ਗੁਲਾਈ ਦੇ ਵਿੱਚ ਰੱਖਣੀ ਆ ਕਿਉਂਕਿ ਇਹ ਮੋਰਨੀ ਪੱਗ ਦੀ ਜਿਹੜੀ ਆਪਣੀ ਸ਼ੇਪ ਆ ਦੋਨਾਂ ਪਾਸੋਂ ਬਰਾਬਰ ਹੁੰਦੀ ਆ ਅਤੇ ਗੁਲਾਈ ਦੇ ਵਿੱਚ ਹੁੰਦੀ ਆ ਅਤੇ ਨੋਕ ਥੋੜ੍ਹੀ ਜਿਹੀ ਇਹਦੀ ਤਿੱਖੀ ਹੁੰਦੀ ਹੈਗੀ। ਤਾਂ ਕਰਕੇ ਜਿਹੜੀ ਆਪਾਂ ਇਸ ਪੱਗ ਦੇ ਜਿਹੜੇ ਆਪਾਂ ਲੜ ਨੇਗੇ ਉਹ ਥੋੜ੍ਹੇ ਜਿਹੇ ਤਿੱਖੇ ਕਰਕੇ ਲਗਾਉਂਦੇ ਹਾਂ। ਅਤੇ ਕੱਪੜਾ ਜਿਹੜਾ ਆਪਾਂ ਦੋਨਾਂ ਸਾਈਡਾਂ 'ਤੇ ਨਹੀਂ ਪਾਇਆ ਕਿਉਂਕਿ ਦੋਨਾਂ ਜੇਕਰ ਇਹ ਪੱਗ ਨਿਕਲੀ ਹੋਊਗੀ ਤਾਂ ਕਰਕੇ ਜਿਹੜੀ ਇਹ ਪੱਗ ਆਪਦੇ ਲੱਗਦੀ। ਜੇਕਰ ਬਿਨਾਂ ਨਿਕਲੀ ਹੋਊ ਹੁਣ ਜਿਵੇਂ ਆਪਾਂ ਦੋਨਾਂ ਪਾਸੋਂ ਆਪਣੀ ਪੱਗ ਬਰਾਬਰ ਹੋਊਗੀ ਤਾਂ ਕਰਕੇ ਜਿਹੜੀ ਇਹ ਪੱਗ ਸੋਹਣੀ ਲੱਗੂ। ਅਤੇ ਹੁਣ ਚੌਥੇ ਲੜ ਨੂੰ ਤੀਸਰੇ ਲੜ ਦੇ ਨਾਲ ਥੋੜ੍ਹਾ ਜਿਹਾ ਘੱਟ ਖੋਲਾਂਗੇ ਅਤੇ ਹੁਣ ਉਹਨਾਂ ਲੜਾਂ ਨੂੰ ਜਿਹੜਾ ਫਾਸਲਾ ਸੈੱਟ ਕਰਾਂਗੇ। ਬਾਜ ਫੇਰ ਕੇ ਉਹਦਾ ਫਾਸਲਾ ਜਿਹੜਾ ਆਪਾਂ ਸੈੱਟ ਕਰ ਲੈਣਾ। ਅਤੇ ਹੁਣ ਇਸ ਲੜ ਨੂੰ ਜਿਹੜਾ ਆਪਾਂ ਫਰੰਟ ਦੇ ਉੱਤੋਂ ਗੈਰ ਫੋਲਡ ਕਰਕੇ ਜਿਹੜਾ ਆਪਾਂ ਇਸ ਲੜ ਨੂੰ ਡਬਲ ਫੋਲਡ ਕਰਕੇ ਅਤੇ ਇਸ ਤੋਂ ਬਾਅਦ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਆਪਾਂ ਸੈੱਟ ਕਰਨਾ। ਲੜ ਨੂੰ ਜਿਹੜਾ ਛੇਵਾਂ ਲੜ ਨੂੰ ਜਿਹੜਾ ਪੰਜਵਾਂ ਲੜ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਲਗਾ ਦੇਣਾ। ਅਤੇ ਜਿਹੜਾ ਆਪਾਂ ਪੰਜਵਾਂ ਲੜ ਲਾਇਆ ਗਾ ਉਹਦੇ ਵਿੱਚ ਆਪਾਂ ਹੁਣ ਬਾਜ ਫੇਰਾਂਗੇ। ਬਾਜ ਫੇਰ ਕੇ ਜਿਹੜਾ ਆਪਣਾ ਲੜ ਦਾ ਫਾਸਲਾ ਹੋਊਗਾ ਉਸ ਫਾਸਲੇ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਸੈੱਟ ਕਰਨਾ। ਚੰਗੀ ਤਰ੍ਹਾਂ ਜਿਹੜਾ ਆਪਣਾ ਪੇਚ ਰਹਿਣਾ ਪੇਚਾਂ ਨੂੰ ਜਿਹੜਾ ਆਪਾਂ ਸੈੱਟ ਕਰ ਲੈਣਾ। ਅਤੇ ਚੰਗੀ ਤਰ੍ਹਾਂ ਪੇਚਾਂ ਨੂੰ ਜਿਹੜਾ ਆਪਾਂ ਸੈੱਟ ਕਰਾਂਗੇ ਅਤੇ ਨੋਕ ਨੂੰ ਵੀ ਜਿਹੜਾ ਆਪਾਂ ਸੈੱਟ ਕਰਨਾ ਅਤੇ ਤਿੱਖੀ ਕਰ ਲੈਣਾ। ਅਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਛੇਵਾਂ ਲੜ ਲਾਉਣਾ, ਛੇਵੇਂ ਲੜ ਨੂੰ ਜਿਹੜਾ ਆਪਾਂ ਅੱਖ ਦਾ ਖਿੱਚਣਾ, ਅੱਖ ਤੱਕ ਲੜ ਨੂੰ ਖਿੱਚ ਕੇ ਜਿਹੜਾ ਆਪਾਂ ਇਸ ਲੜ ਨੂੰ ਫਰੰਟ ਦੇ ਉੱਤੋਂ ਇੱਕ ਗੈਰ ਫੋਲਡ ਕਰਾਂਗੇ। ਇੱਕ ਗੈਰ ਲੜ ਨੂੰ ਜਿਹੜਾ ਆਪਾਂ ਫੋਲਡ ਕਰਕੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਡਬਲ ਫੋਲਡ ਕਰਕੇ ਥੋੜ੍ਹਾ ਜਿਹਾ ਨੋਕ ਦੇ ਕੋਲ ਜਿਹੜਾ ਆਪਾਂ ਇਸ ਲੜ ਨੂੰ ਬਰੀਕ ਕਰਕੇ ਜਿਹੜਾ ਆਪਾਂ ਲੜ ਨੂੰ ਲਗਾ ਦੇਣਾ। ਅਤੇ ਇਹਦੀ ਜਿੰਨੀ ਚੌੜਾਈ ਜਿਹੜੀ ਆਪਾਂ ਛੇਵਾਂ ਲੜ ਲਾਉਣਾ, ਛੇਵੇਂ ਲੜ ਦੀ ਜਿੰਨੀ ਚੌੜਾਈ ਆਪਣੀ ਫਰੰਟ ਤੋਂ ਹੋਊਗੀ ਉਨੀ ਹੀ ਚੌੜਾਈ ਜਿਹੜੀ ਆਪਾਂ ਇਹਦੀ ਬੈਕ ਤੱਕ ਲੈ ਕੇ ਜਾਣੀ ਆ। ਅਤੇ ਜਿਹੜੀ ਆਪਾਂ ਸ਼ੇਪ ਆ ਥੋੜ੍ਹੀ ਜਿਹੀ ਜਮਾਂ ਹੀ ਢਾਲਣੀ ਨਹੀਂ ਹੈਗੀ, ਗੋਲਾਈ ਦੇ ਵਿੱਚ ਸ਼ੇਪ ਰੱਖਣੀ ਆ। ਤਾਂ ਕਰਕੇ ਜਿਹੜਾ ਆਪਾਂ ਇਸ ਲੜ ਨੂੰ ਥੋੜ੍ਹਾ ਬਰੀਕ ਕਰਕੇ ਅਤੇ ਸਿੱਧਾ ਲਗਾ ਦੇਣਾ। ਅਤੇ ਹੁਣ ਇਸ ਲੜ ਦੇ ਵਿੱਚ ਜਿਹੜਾ ਆਪਾਂ ਬਾਜ ਫੇਰਾਂਗੇ, ਬਾਜ ਫੇਰ ਕੇ ਜਿਹੜਾ ਆਪਣਾ ਛੇਵਾਂ ਲੜ ਹੋਊਗਾ ਉਸ ਲੜ ਦਾ ਫਾਸਲਾ ਜਿਹੜਾ ਆਪਾਂ ਸੈੱਟ ਕਰਨਾ ਜੀ। ਚੰਗੀ ਤਰ੍ਹਾਂ ਲੜ ਨੂੰ ਜਿਹੜਾ ਆਪਾਂ ਸੈੱਟ ਕਰਾਂਗੇ। ਲੜ ਨੂੰ ਜਿਹੜਾ ਹੁਣ ਆਪਾਂ ਸੈੱਟ ਕਰਕੇ ਜਿਹੜਾ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ ਜੀ। ਅਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜਿਹੜੀ ਤੁਹਾਨੂੰ ਪੱਗ ਆ ਕਿਸ ਤਰ੍ਹਾਂ ਲੱਗੀ। ਅਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ।
ਤੇ ਜਿਹੜੇ ਵੀਰ YouTube ਚੈਨਲ 'ਤੇ ਨਵੇਂ ਨੇ ਉਹ YouTube ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਹੜੇ ਵੀਰ Facebook ਪੇਜ 'ਤੇ ਨਵੇਂ ਨੇ Facebook ਪੇਜ ਨੂੰ ਵੀ ਜਿਹੜਾ ਫੋਲੋ ਜ਼ਰੂਰ ਕਰ ਲਿਓ ਜੀ। ਦੋਨਾਂ ਪਾਸੇ ਜਿਹੜੇ ਆਪਣੀ ਪੱਗ ਆਪਾਂ ਬਰਾਬਰ ਕਰ ਲੈਣੀ ਹੈਗੀ ਜੀ। ਤੇ ਚੰਗੀ ਤਰ੍ਹਾਂ ਹੁਣ ਜਿਹੜੇ ਆਪਣੇ ਪੇਜ ਨੇ ਉਹਨਾਂ ਪੇਜਾਂ ਨੂੰ ਸੈੱਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਹੋਰ ਵੀਰ ਨੇਗੇ ਉਹ ਵੀ ਜਿਹੜੀ ਮੋਰਨੀ ਪੱਗ ਬਣਾਉਣੀ ਸਿੱਖ ਸਕਣ। ਤਾਂ ਕਰਕੇ ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਚੰਗੀ ਤਰ੍ਹਾਂ ਆਪਣੀ ਪੱਗ ਦੀ ਸੈਟਿੰਗ ਹੋਊਗੀ ਉਹ ਵੀ ਜਿਹੜੀ ਆਪਾਂ ਕਰਨੀ ਆ। ਉੱਪਰੋਂ ਵੀ ਜਿਹੜੇ ਆਪਣੇ ਪੇਜ ਨੂੰ ਸੈੱਟ ਕਰਨੇ ਆ। ਉੱਪਰਲੇ ਪੇਜਾਂ ਨੂੰ ਸੈੱਟ ਕਰਨ ਦੇ ਲਈ ਤੁਸੀਂ ਡਬਲ ਸ਼ੀਸ਼ਾ ਜਿਹੜਾ ਵਰਤ ਸਕਦੇ ਹੋ। ਡਬਲ ਸ਼ੀਸ਼ੇ ਵਿੱਚ ਦੇਖ ਕੇ ਕਿਸੇ ਵੀ ਤੁਹਾਡੇ ਉੱਪਰਲੇ ਪੇਜ ਦਾ ਫਾਸਲਾ ਵੱਧ ਜਾਂ ਘੱਟ ਰਿਹਾ ਤਾਂ ਤੁਸੀਂ ਡਬਲ ਸ਼ੀਸ਼ੇ ਵਿੱਚ ਦੇਖ ਕੇ ਜਿਹੜਾ ਆਪਣੇ ਪੇਜਾਂ ਦਾ ਫਾਸਲਾ ਤੁਸੀਂ ਸੈੱਟ ਕਰ ਸਕਦੇ ਹੋ। ਚੰਗੀ ਤਰ੍ਹਾਂ ਰਾਣੀ ਪੱਗ ਉਸ ਪੱਗ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਚੰਗੀ ਤਰ੍ਹਾਂ ਜਿਹੜੀ ਪੱਗ ਦੀ ਸੈਟਿੰਗ ਆ ਉਹ ਜਿਹੜੀ ਆਪਾਂ ਕਰ ਲੈਣੀ ਆ। ਤੇ ਜਿਹੜਾ ਆਪਾਂ ਪੱਗ ਪੈਨ ਲਗਾਵਾਂਗੇ ਜਿੱਥੋਂ ਆਪਾਂ ਨੇ 6ਵਾਂ ਲੜ ਹੋਲਡ ਕੀਤਾ ਸੀ 6ਵੇਂ ਲੜ ਦੇ ਉੱਪਰ ਰੱਖ ਕੇ ਜਿਹੜਾ ਆਪਾਂ ਪੱਗ ਪੈਨ ਲਗਾ ਦੇਣਾ। ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਕਲਗੀ ਲੜ ਲਾਉਣਾ। ਕਲਗੀ ਲੜ ਦਾ ਜਿਹੜਾ ਆਪਣਾ ਉੱਪਰਲਾ ਪੱਲਾ ਹੁੰਦਾ ਉਸਨੂੰ ਜਿਹੜਾ ਆਪਾਂ ਥੱਲੇ ਨੂੰ ਫੋਲਡ ਕਰਨਾ ਅਤੇ ਜਿਹੜਾ ਥੱਲੜਾ ਪੱਲਾ ਹੁੰਦਾ ਉਸਨੂੰ ਜਿਹੜਾ ਆਪਾਂ ਉੱਪਰ ਨੂੰ ਫੋਲਡ ਕਰਕੇ ਅਤੇ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਆਪਾਂ ਸਾਫ਼ ਕਰਨਾ। ਲੜ ਨੂੰ ਜਿਹੜਾ ਸਾਫ਼ ਕਰਕੇ ਲੜ ਉੱਤੇ ਹੱਥ ਫੇਰਾਂਗੇ। ਹੱਥ ਫੇਰ ਕੇ ਜਿਹੜਾ ਲੜ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਨਾ। ਸਾਫ਼ ਕਰਨ ਤੋਂ ਬਾਅਦ ਜਿਹੜੇ ਆਪਣੇ ਇਸ ਲੜ ਦੇ ਉੱਪਰ ਬਲ ਨੇਗੇ ਉਹਨਾਂ ਨੂੰ ਆਪਾਂ ਬਾਅਦ ਨਾਲ ਕੱਢ ਦੇਵਾਂਗੇ। ਅਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਪੱਗ ਪੈਨ ਲਗਾਇਆ ਸੀਗਾ ਲੜ ਨੂੰ ਜਿਹੜਾ ਆਪਾਂ ਪੱਗ ਪੈਨ ਦੇ ਥੱਲੇ ਜਿਹੀ ਲੈ ਕੇ ਆਵਾਂਗੇ। ਪੱਗ ਪੈਨ ਦੇ ਲੜ ਨੂੰ ਥੱਲੇ ਜਿਹੀ ਲਿਆ ਕੇ ਜਿਹੜਾ ਆਪਾਂ ਇਸ ਲੜ ਨੂੰ ਫਰੰਟ ਵੱਲ ਨੂੰ ਘੁਮਾ ਦੇਣਾ ਜੀ। ਅਤੇ ਹੁਣ ਜਿਹੜਾ ਆਪਾਂ ਇਸ ਲੜ ਨੂੰ ਦੱਬ ਦੇਵਾਂਗੇ। ਜੇਕਰ ਤੁਹਾਡਾ ਲੜ ਉੱਪਰੋਂ ਢਿੱਲਾ ਰਹਿ ਜਾਂਦਾ ਤੁਸੀਂ ਉਸਦੇ ਉੱਤੇ ਪੱਗ ਪੈਨ ਲਗਾ ਸਕਦੇ ਹੋ। ਉਹਦੇ ਕਰਕੇ ਜਿਹੜਾ ਤੁਹਾਡਾ ਲੜ ਢਿੱਲਾ ਨਹੀਂ ਰਵੇਗਾ। ਅਤੇ ਜਿਹੜਾ ਆਪਣਾ ਪੱਗ ਦਾ ਫਰੰਟ ਆ ਕੰਪਲੀਟ ਹੋ ਚੁੱਕਿਆ। ਹੁਣ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜਿਹੜਾ ਤੁਹਾਨੂੰ ਇਹ ਪੱਗ ਆ ਕਿਸ ਤਰ੍ਹਾਂ ਦੀ ਲੱਗੀ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਤੇ ਹੁਣ ਜਿਹੜੀ ਆਪਣੀ ਬਾਕੀ ਪੱਗ ਦੀ ਸੈਟਿੰਗ ਹੋਊਗੀ ਉਹ ਵੀ ਜਿਹੜੀ ਆਪਾਂ ਕਰ ਲੈਣੀ ਆ। ਚੰਗੀ ਤਰ੍ਹਾਂ ਜਿਹੜੀ ਪੱਗ ਦੀ ਸੈਟਿੰਗ ਆਪਾਂ ਕਰਨੀ ਆ। ਦੋਨੇ ਅੱਖਾਂ ਤੋਂ ਵੀ ਜਿਹੜੀ ਪੱਗਾਂ ਬਰਾਬਰ ਰੱਖਣੀਆਂ ਅਤੇ ਸਾਰੇ ਪੇਚਾਂ ਦੇ ਵਿੱਚ ਜਿਹੜਾ ਆਪਾਂ ਵਾਈ ਫੇਰ ਕਰਨਾ ਸਾਰੇ ਪੇਚਾਂ ਜਿਹੜਾ ਆਪਾਂ ਫਾਸਲਾ ਉਹ ਜਿਹੜਾ ਆਪਾਂ ਸੈੱਟ ਕਰ ਲੈਣਾ। ਅਤੇ ਜਿਹੜਾ ਹੁਣ ਆਪਾਂ ਸੈੱਟ ਕਰਾਂਗੇ ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਪਹਿਲਾ ਲੜ ਲਾਇਆ ਸੀਗਾ ਉਸ ਲੜ ਨੂੰ ਖਿੱਚਣਾ। ਉਸ ਲੜ ਨੂੰ ਖਿੱਚ ਕੇ ਜਿਹੜਾ ਆਪਾਂ ਪੂਰੇ ਸਿਰ ਉੱਤੇ ਖਿਲਾਰ ਦੇਵਾਂਗੇ। ਸਿਰ ਉੱਤੇ ਲੜ ਨੂੰ ਖਿਲਾਰਨ ਤੋਂ ਬਾਅਦ ਲੜਾਂ ਥੱਲੇ ਜਿਹੜਾ ਆਪਾਂ ਕੱਪੜਾ ਚੰਗੀ ਤਰ੍ਹਾਂ ਦੇ ਦੇਵਾਂਗੇ। ਜਿਹਦੇ ਮੂੰਹ ਵਾਲੇ ਲੜ ਨੂੰ ਖਿੱਚ ਕੇ ਜਿਹੜਾ ਆਪਣਾ ਸਿਰੋਂ ਆਪਾਂ ਟਾਈਟ ਕਰਾਂਗੇ ਅਤੇ ਚੰਗੀ ਤਰ੍ਹਾਂ ਜਿਹੜਾ ਆਪਣਾ ਹੁਣ ਸਿਰਾ ਆਪਾਂ ਕਵਰ ਕਰਾਂਗੇ। ਜੇਕਰ ਤੁਹਾਡਾ ਸਿਰ ਫਿਰ ਵੀ ਕਿਤੋਂ ਨੰਗਾ ਰਹਿ ਜਾਂਦਾ ਤੁਸੀਂ ਡਬਲ ਸ਼ੀਸ਼ੇ ਵਿੱਚ ਦੇਖ ਕੇ ਜਿਹੜਾ ਆਪਣਾ ਸਿਰ ਵਿੱਚ ਦੇਖ ਕੇ ਜਿਹੜਾ ਆਪਣਾ ਸਿਰਾ ਤੁਸੀਂ ਕਵਰ ਕਰ ਸਕਦੇ ਹੋ। ਅਤੇ ਚੰਗੀ ਤਰ੍ਹਾਂ ਹੁਣ ਆਪਣਾ ਸਿਰਾ ਆਪਾਂ ਸਾਰਾ ਜਿਹੜਾ ਕਵਰ ਕਰ ਲੈਣਾ। ਅਤੇ ਪਿਛਲੇ ਲੜ ਨੂੰ ਦੋਨੋਂ ਸਾਈਡ ਤੋਂ ਫੋਲਡ ਕਰਕੇ ਜਿਹੜਾ ਆਪਾਂ ਉਸ ਲੜ ਨੂੰ ਬੈਕ 'ਤੇ ਦੱਬ ਦੇਵਾਂਗੇ ਜੀ। ਅਤੇ ਜਿਹੜੀ ਆਪਣੀ ਪੱਗ ਆ ਕੰਪਲੀਟ ਹੋ ਚੁੱਕੀ ਆ। ਹੁਣ ਇਸ ਪੱਗ ਦੀ ਜਿਹੜੀ ਆਪਣੀ ਬਾਕੀ ਦੀ ਸੈਟਿੰਗ ਹੋਊਗੀ ਉਹ ਵੀ ਜਿਹੜੀ ਆਪਾਂ ਕਰ ਲੈਣੀ ਆ। ਸਾਰੀ ਜਿਹੜੇ ਆਪਾਂ ਸਾਰੀ ਪੱਗ ਦੇ ਵਿੱਚ ਜਿਹੜਾ ਆਪਾਂ ਇੱਕ ਬਾਸ਼ ਫੇਰਾਂਗੇ। ਬਾਸ਼ ਫੇਰ ਕੇ ਜਿਹੜੇ ਜਿੱਥੇ ਵੀ ਆਪਣੇ ਬਲ ਹੋਣਗੇ ਉਹ ਬਲ ਕੱਢ ਕੇ ਅਤੇ ਲੜ ਨੂੰ ਜਿਹੜਾ ਆਪਾਂ ਸਾਫ਼ ਕਰ ਲਵਾਂਗੇ। ਅਤੇ ਨੋਕ ਨੂੰ ਵੀ ਜਿਹੜਾ ਆਪਾਂ ਚੰਗੀ ਤਰ੍ਹਾਂ ਸੈੱਟ ਕਰਾਂਗੇ। ਨੋਕ ਨੂੰ ਵੀ ਆਪਾਂ ਜਿਹੜਾ ਚੰਗੀ ਤਰ੍ਹਾਂ ਸੈੱਟ ਕਰਾਂਗੇ ਅਤੇ ਉੱਪਰੋਂ ਵੀ ਜਿਹੜੇ ਆਪਣੇ ਪੇਚ ਨੇ ਉਹਨਾਂ ਨੂੰ ਨਾਲ ਦੀ ਨਾਲ ਜਿਹੜਾ ਆਪਾਂ ਸੈੱਟ ਕਰ ਲੈਣਾ। ਅਤੇ ਜਿਹੜੇ ਆਪਣੀ ਬਾਕੀ ਪੱਗ ਦੀ ਸੈਟ ਜਿਹੜਾ ਆਪਣੇ ਪੇਚਾਂ ਨੂੰ ਸੈੱਟ ਕਰਾਂਗੇ। ਅਤੇ ਹੋਰ ਵੀ ਜਿਹੜੇ ਇੱਕ ਪੱਗ ਜਿਹੜੇ ਆਪਣੇ ਬਾਸ਼ ਫੇਰ ਕੇ ਉਹਨਾਂ ਨੂੰ ਸੈੱਟ ਕਰ ਲੈਣਾ। ਅਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਨੂੰ ਮਿੰਟ ਤੱਕ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।